ਪਲੱਗ ਚੈੱਕ ਕਰੋ ਇਹਦਾ ਆਣਾ ਚੱਲਦੇ ਰਾਣੇ ਦੀ ਵੀਡੀਓ ਬਾਹਰ ਆਣੇ ਦੇ ਫਲਵਰ ਬਹੁਤ ਆ ਰਾਣੇ ਦੇ ਫਲਵਰ ਫਿਰ ਆਪਣੇ ਆਪ ਨੂੰ ਬੋਲਣਗੇ ਵਧੀਆ ਕੋਈ ਡਰ ਨਹੀਂ ਜਿਹਦੇ ਰਾਣੇ ਦੀਆਂ ਵਧੀਆ ਤਾਂ ਆ ਜਾਣੇ ਇੱਧਰ ਤੋਂ ਕਹਿੰਦੇ ਹੈ ਵੀ ਯਾਰ ਰਾਣਾ ਤਲਕਾ ਦੇ ਵਾਸਤੇ ਗੇਜ ਕੋਈ ਤਾਂ ਹੈ ਨਹੀਂ ਤੇ ਉਹ ਗੇਅਰ ਆਇਲ ਆਪਾਂ ਚੇਂਜ ਕੀਤਾ ਸੀ ਇਹ ਤਾਂ ਪਤਾ ਨਹੀਂ 36000 ਤੇ ਚੇਂਜ ਕੀਤਾ ਸੀ 36000 ਸੀ ਉਸ ਟਾਈਮ ਆ ਫੇਰ ਤਾਂ ਕੋਈ ਗੱਲ ਨਹੀਂ ਗਿਆ ਇਹ ਦੱਸੋ ਹੋ ਸਕਦਾ ਫਿਲਟਰ ਕਿਉਂਕਿ ਫਿਲਟਰ ਤਾਂ ਮੈਂ ਖੋਲ੍ਹਿਆ ਹੀ ਨਹੀਂ ਨਾ ਜਦੋਂ ਦਾ ਚੇਂਜ ਕੀਤਾ ਹਾਂ ਉਹ ਹੋ ਜਾਣਾ ਤੁਸੀਂ ਕਿਹਾ ਸੀ ਇੱਥੇ ਹਵਾਨੀ ਨੂੰ ਮੋਬਿਲਾਲ ਦੇ ਨਾਲ ਚੇਂਜ ਹੀ ਕਰਾਂ ਹਵਾ ਉਹ ਛੋੜ ਮਾਰੋ ਤੇ ਅੰਦਰ ਵਾਲੇ ਨੂੰ ਮਰਾ ਲਿਆ ਕਰੀਏ ਏਸੀ ਵਾਲਾ ਪਰ ਇਹਨੂੰ ਨਹੀਂ ਰੋਟੀ ਖਾ ਲਓ ਰੋਟੀ ਆ ਗਈ ਰੋਟੀ ਖਾ ਲਓ ਭਾਈ ਰੋਟੀ ਖਾਣਾ ਬਹਿ ਜਾ ਤੂੰ ਰੋਟੀ ਖਾ ਲਓ ਕੋਈ ਮਸਲਾ ਨਹੀਂ ਟੈਨਸ਼ਨ ਫ੍ਰੀ ਹੋ ਜਾ ਜਿਹੜੀ ਟੈਨਸ਼ਨ ਉਹ ਖਾਓ ਭਾਈ ਆਪਾਂ ਰੋਟੀ ਖਾਓ ਪਹਿਲੇ ਖਾਓ ਯਾਦ ਰੱਖ ਸੈਂਸਰ ਖੋਲ ਕੇ ਨਾ ਓਕੇ ਕਰਕੇ ਸਟਾਰਟ ਕਰਕੇ ਫਿਰ ਪਾਣੀ ਪਾਉਣਾ ਸਿੰਗਲ ਵਾਲਾ ਹੋ ਗਿਆ ਹਾਂਜੀ ਨਹੀਂ ਨਵੀਂ ਗੱਡੀ ਆ ਯਾਰ ਨਵੀਂ ਗੱਡੀ ਰੈਂਕ ਕਾਰਡ ਅਰੇ ਨਹੀਂ ਖੋਲੇ ਬਲੋ ਅਰੇ ਖੋਲ ਥੋੜਾ ਵੇਟ ਸੈਟ ਕਰ ਦੇ अरे ब्लॉक को ਸਕੈਨਰ ਹੋ ਗਿਆ ਵੇਲਾ ਦੇ ਗਿਆ ਸੀ ਚੱਲਿਆ ਨਹੀਂ ਤੁਹਾਡੇ ਵਾਲਾ ਸਾਡੇ ਦਾ ਅਪਡੇਟ ਤੇ ਲੱਗਿਆ ਹੋਇਆ ਅੱਛਾ ਚੱਲਿਆ ਨਹੀਂ ਸੀ ਇਹ ਹੋਂਡਾ ਆਈ ਸੀ ਮੇਰਾ ਕੋਈ ਫੋਨ ਆਇਆ ਸੀ ਤੇ ਬਿਆਨ ਆਈ ਸੀ ਪਤਾ ਨਹੀਂ ਕਿੱਥੇ ਰੋਲ ਗਈ ਰਸਤੇ 'ਚ ਰੋਲ ਗਈ ਹੁਣ ਆਲ ਤੋਂ ਬਣਾਇਆ ਤੇ ਪਹਿਲੇ ਹੁਣ ਆਲ ਤੋਂ ਬਣਾਇਆ ਪਹਿਲੇ ਗੱਲ ਸੀ ਉਹਨੂੰ ਜਾ ਕੇ ਕਹਿਣਾ ਉਸਤਾਦ ਕਹਿੰਦਾ ਕਿ ਤਿਆਰੀ ਕਰਕੇ ਆਈ ਤਿਆਰੀ ਪਿਛਲੀ ਵਾਰੀ ਤਰ੍ਹਾਂ ਐਵੇਂ ਹੱਥਾਂ ਦਾ ਉਹ ਨਾ ਆ ਜਾਈਏ ਉਹਨੂੰ ਪਤਾ ਹੀ ਨਹੀਂ ਸੀ ਪਿਛਲੀ ਵਾਰੀ ਵੀ ਕਰਨਗੇ ਕੀ ਮੇਰੇ ਨਾਲ ਐਵੇਂ ਉਹਨੂੰ ਪਤਾ ਹੀ ਨਹੀਂ ਸੀ ਮੇਰੇ ਨਾਲ ਕਰਨਗੇ ਕੀ ਹੁਣ ਅਸੀਂ ਉਹਨੂੰ ਹੋਟਲ ਤੇ ਲੈ ਜਾਵਾਂਗੇ ਅਸੀਂ ਕਿਹਾ ਪੁੱਤਰ ਆ ਜਾ ਤੂੰ ਕਹਿ ਚੱਲੇ ਆ ਉੱਥੇ ਤਾਂ ਟਿਕਟੋਕਰ ਮਾਈ ਮਸਾਈ ਕਰਦਾ ਸੀ ਤੂੰ ਭਾਈ ਉੱਥੇ ਤੇ ਫਿਰ ਮਾਈ ਸੀ ਨਾਲ ਹੈ ਉੱਥੇ ਤੇ ਮਾਈ ਸੀ ਇੱਥੇ ਕੋਣ ਇਕੱਲਾ ਅੱਬਾ ਜੀ ਅਸੀਂ ਇੱਥੇ ਪਰੇਸ਼ਾਨ ਹੋਏ ਪਏ ਅਸੀਂ ਕਹਿੰਦੇ ਰਾਣਾ ਕਰਾਚੀ ਗਿਆ ਸੀ ਇਕੱਲਾ ਤੇ ਹੁਣ ਇਹ ਕੀ ਬਣਿਆ ਪਿਆ ਇੱਥੇ ਕੰਮ ਖਰਾਬ ਹੋਇਆ ਪਿਆ ਹੈ ਬਈ ਗੱਲਾਂ ਰਿਕਾਰਡ ਹੋ ਰਹੀਆਂ ਅੱਲਾ ਹੀ ਖੈਰ ਕਰੇ ਮੈਂ ਤਾਂ ਕੁਝ ਬੋਲ ਹੀ ਨਹੀਂ ਰਿਹਾ ਤਾਂ ਕਰਕੇ ਠੀਕ ਹੈ ਰਾਣਾ ਹੁਣ ਤਾਂ ਬਈ ਦੋ ਭਈਆ
ਹਾਂ ਚੱਕ ਲਾ ਫਿਰ ਤੂੰ ਕਰ ਲਿਆ ਜਾ ਚੱਕ ਕੇ ਮਾਰਾ ਲਈ ਇਧਰ ਹਾਂਜੀ ਅਸਲ ਰੇਸ ਤੇ ਹੁਣ ਦੇਵਾਂਗੇ ਹੁਣ ਆ ਦੇ ਆ ਗਿਆ ਹੋਊਗਾ ਕਰ ਲੈ ਇਹਨੂੰ ਹਵਾ ਵੀ ਮਾਰ ਲਈ ਅੰਦਰੋਂ ਮੇਰੀ ਵੀਡੀਓ ਪੇਜ ਦੀ 400 ਕੁੜੀਆਂ ਨੇ ਠੀਕ ਹੈ